जस पंजाबी देख रहे सारे दर्शकों का जी आया नू, मैं हाँ तुहाडे नाल हरकीरत सिंह आलूवालिया लैके हाजिर हाँ जी तुहाडा हरमन प्यारा शो। अज का मुद्दा यूके ते यूरोप दे विच वसदे सारे व्यूअर्स नू मेरी तरफों प्यार भरी सत श्री अकाल। दोस्तों मुड़ हाजिर हाँ तुहाडी खिदमत दे विच और अज भी असी विचार करांगे उस मसले बारे जो कि नैशनल ते इंटरनैशनल प्लेटफॉर्म दे उत्ते गंभीर मसला बनिया होया और कोशिश रहिंदी है इस मुद्दे दे विच असी धार्मिक समाजक या फिर सियासत तो जुड़े हुए मुद्दे तुहाडे सामने लैके आईए जो कि तुहाडी धरती दे उत्ते और भारत की धरती दे उत्ते यानी कि असी कोशिश करते हैं कि उन्हां मुद्दियां दे उत्ते गल करिए जो कि पंजाब की धरती दे उत्ते वापर रहे हैं। और इस मुद्दे दे विच असी उन्हां सारे दर्शकों का भी धन्यवाद करते हैं जो कि सानू कॉल करके अपनी जानकारी अपने सुझाव अपने जिहड़े फीडबैक्स ने तुसी साडे नाल सांझे करदे हो। और जिस मुद्दे दे उत्ते अज असी विचार करांगे वह मुद्दा भी वाकई ही एक गंभीर विशा बनिया होया। विशा इस करके बनिया होया क्योंकि हर मुल्क दे सियासतदानां दा फर्ज हुंदा है कि वह मुल्क नूं चंगी सहूलतां देण, चंगी गल्लां करवाउण, चंगी डिवेलपमेंट्स होण, आने वाले समय दे विच जिहड़ा भविख है वह सुनहरा होवे, जिहड़ा प्रेजेंट भविख है वह सुनहरा होवे। जो कुछ हो गया सो हो गया, लेकिन हुण अगे दी तैयारी की जाए, अगे दी रणनीति तैयार की जाए, रोड मैप तैयार किया जाए ताकि जिहड़ा मुल्क दे विच वसनीक रहिंदे ने उहनां नूं सहूलतां मिल सकण। और यह मैनूं लगता है कि तुहाडे मुल्क दे विच वी और साडे मुल्क दे विच वी और हर मुल्क दे विच इह हुंदा। चाहे अमेरिका की गल करिए तो इत्थे दी गवर्नमेंट जिहड़ी है, इत्थे दे जिहड़े सियासतदान ने वह हमेशा सोचते हैं कि भाई साडे जिहड़े वोटर्स ने जिन्हां ने सानू वोट दे के जिताया, जेतू करवाया, तो असी उहनां दी सहूलतां दे लई असी उहनां दे लई काम करिए। यह यूके तो यूरोप दे विच वी हुंदा। कदी कभार हुंदा कि कई मुद्दे हुंदे हन जिन्हां दे उत्ते विचार वटांदरा नहीं हुंदा, डायलॉग नहीं हुंदा, तुहानूं किस होर पासे मोड़ दित्ता जांदा। अज मैं मुद्दा कर रहा प्रोग्राम, अगर जे मैं तुहानूं किसी होर पासे लैके चले जावां जो कि इस मुद्दे दे नाल ताल्लुक नहीं रखदा, तुहानूं किवें फील होएगा? शायद तुहानूं लगेगा कि चलो अज यही टॉपिक होएगा, अज दा यही विचार होना। तो यह वख-वख जिहड़ियां गल्लां ने यह भी हुण किते ना किते सानू समझनियां पैणगियां कि सानू किस पासे मोड़िया जा रहा। अज घर दे विच जरूरत हैगी है चीनी दी और असी गल कर रहे हैं आटे दी, अज घर दे विच जरूरत हैगी है दाल दी, असी गल कर रहे हैं चौल दी, लेकिन यही है कि असी गल किस पासे करनी है और गल उस पासे करिए ताकि जिहड़ी चीज़ की सानू लोड़ हैगी है वह सानू मिल सके। अज सवेरे असी उठिए और सवेरे उठ के असी अज गुरु महाराज तो मंगिए कि सानू अज यह चाहिए और असी उस पासे तुर पाइए अपने एफर्ट्स लगा के, तो मैनूं लगता है कि शाम तक असी सानू वो मिल जाता है क्योंकि असी एक तो अरदास करते हैं, एक आपां एफर्ट्स ला लैंदे हां कि अजकल दे सियासतदानां दे विच इह गल्लां रह गईयां हन कि सिर्फ उन्हां नूं वोट बैंक चाहिए जां उहदी राजनीति दे लई कोई भी कदम चुक सकते हैं। हुण मैं तुहानूं लैके जा रहा जी भारत, अज मैं भारत इस करके लैके जा रहा क्योंकि लगभग 4 साल हो चुके ने एक सरकार नूं बनाया उत्थे भारतीयां ने, इस करके क्योंकि बहुत वड्डा नारा सीगा अच्छे दिन आने वाले हैं। इट्स लाइक एवरीबडी वॉज थिंकिंग दैट एंड दे आर वंडरिंग दैट दे गोन सी अ गुड डेज इन इंडिया। सो इट्स बीन 4 years नाउ, इन 2014 दे हैव इलेक्टेड अ बीजेपी गवर्नमेंट एंड वैन द बीजेपी गवर्नमेंट फॉर्म्ड द प्राइम मिनिस्टर मोदी गॉट इलेक्टेड एज एन प्राइम मिनिस्टर। सो उस तो बाद जी सियासत उत्थे वेखन नू मिली। अज तुसी टीवी डिबेट अगर कोई सुनते हो, अज तुसी न्यूज़पेपर दे विच कुछ भी वेखदे हो, तो अज मैं जानना चाहवांगा तुसी की वेख रहे हो इंडिया दे विच, किस बारे गल हो रही है और किस बारे विचार वटांदरा किया जा रहा है, यह तुसी दसोगे अज मैनू। अज मैं कोई भी गैस्ट नहीं लै रहा, अज मैं सारा समा अपना तुहानू देना चाहना और अज तुहाडे जिहड़ी कॉल्स ने मैं जरूर सुनना चाहना और तुसी इस मुतलक मेरे नाल की साझा करना चाहते हो वह भी मैं अज सुनना चाहना। और जेकर मैं गल कर लवां इन्हां मुद्दियां दे उत्ते, तो अहम मुद्दे इस करके बने हुए हैं क्योंकि वादे जिहड़े ने वो इस करके किए जाते हैं ताकि उन्हें इंप्लीमेंट किया जा सके। इंप्लीमेंट करने तो बाद एक रोड मैप तैयार हो, चाहे विकास की गल हो, डिवलपमेंट्स की गल हो, डिवलपमेंट की गल कर इस करके होए क्योंकि आने वाले समय के जब असी एक किसी भी सरकार दे सरकार चुनते हैं, वो नुमाइंदे चुनते हैं या फिर किसी पार्टी चुनते हैं, तो सानू भरोसा होंदा कि साडे लई काम करेगा और साडे मुल्क दे लई काम करेगा, साडे सूबे दे लई काम करेगा। मैं तुहाडे सामने पंजाब दे कई मुद्दे लैके आया, उन्होंने मुद्दों के असी एक ही निचोड़ कढ़िया कि सिर्फ सियासत नू हल्लाशेरी देण दे लई सियासतदान किसी भी हद तक चले जाते हैं। लेकिन जेकर गल हुण मुल्क दी आ जाए तो मुल्क नू
ਇੱਕ ਵਧੀਆ ਭਵਿੱਖ ਦੇਣ ਦੀ ਬਜਾਏ ਅਸੀਂ ਆਪਣੇ ਵਸਨੀਕਾਂ ਨੂੰ, ਆਪਣੇ ਅਸੀਂ ਵੋਟਰਸ ਨੂੰ ਕਿਸੇ ਹੋਰ ਪਾਸੇ ਮੋੜ ਰਹੇ ਹਾਂ। ਅੱਜ ਮੈਨੂੰ ਬੜਾ ਦੁੱਖ ਹੁੰਦਾ, ਮੈਂ ਕਿਹੜੀ ਵੀ ਅਖਬਾਰ ਉਠਾ ਕੇ ਵੇਖਾਂ ਭਾਰਤ ਦੀ, ਅੱਜ ਮੈਂ ਕਿਹੜਾ ਵੀ ਇਲੈਕਟ੍ਰੋਨਿਕ ਮੀਡੀਆ ਨੂੰ ਔਨ ਕਰਾਂ, ਅੱਜ ਮੈਂ ਕਿਹੜਾ ਵੀ ਪ੍ਰਿੰਟ ਮੀਡੀਆ ਦੇ ਵਿੱਚ ਦੇਖਾਂ ਤਾਂ ਸਿਰਫ ਇੱਕ ਪਾਸੇ ਮੈਨੂੰ ਹੋਰ ਕੁਛ ਨਜ਼ਰ ਨਹੀਂ ਆਉਂਦਾ। ਮੈਨੂੰ ਨਜ਼ਰ ਆਉਂਦਾ ਕਿ ਗਊ ਮਾਤਾ, ਮੈਨੂੰ ਨਜ਼ਰ ਆਉਂਦਾ ਅਤੇ ਗੰਗਾ ਨਦੀ, ਮੈਨੂੰ ਨਜ਼ਰ ਆਉਂਦਾ ਰਾਮ ਮੰਦਿਰ, ਮੈਨੂੰ ਨਜ਼ਰ ਆਉਂਦਾ ਹਿੰਦੂ ਏਜੰਡਾ, ਮੈਨੂੰ ਨਜ਼ਰ ਆਉਂਦਾ ਹਿੰਦੂ ਮੁਸਲਮਾਨ ਦੀ ਲੜਾਈ, ਮੈਨੂੰ ਨਜ਼ਰ ਆਉਂਦਾ ਦੰਗੇ ਹੋ ਰਹੇ ਨੇ। ਇੱਕ ਭਾਰਤ ਜਿਹਨੂੰ ਅਸੀਂ ਇਹ ਸੋਚਦੇ ਹਾਂ ਕਿ ਅਸੀਂ ਸਾਡੇ ਦਿਲ ਦੇ ਵਿੱਚ ਅਸੀਂ ਉਹਨੂੰ ਬਿਠਾ ਕੇ ਰੱਖਿਆ ਹੋਇਆ ਕਿ ਕਾਸ਼ ਸਾਡੇ ਭਾਰਤ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਇੰਨੇ ਮਜ਼ਬੂਤ ਹੋ ਜਾਣ, ਉਹ ਸੁਲਝ ਜਾਣ, ਤਾਂ ਕਿ ਅਸੀਂ ਕਹਿ ਸਕੀਏ ਕਿ ਵੀ ਆਰ ਇੰਡੀਅਨਸ। ਬਟ ਕਿਤੇ ਨਾ ਕਿਤੇ ਹੁਣ ਇਹ ਪ੍ਰੋਬਲਮ ਇਸ ਕਰਕੇ ਹੋ ਜਾਂਦੀ ਹੈ, ਅਸੀਂ ਦਰਸਾਉਣ ਦੀ ਕੋਸ਼ਿਸ਼ ਤਾਂ ਕਰਦੇ ਹਾਂ ਕਿ ਸਾਡੇ ਇੰਡੀਆ ਦੇ ਵਿੱਚ ਇਹ ਹੈ ਹੈਗਾ, ਇਹ ਪਰੰਪਰਾ ਹੈਗੀ ਹੈ, ਇਹ ਉੱਥੇ ਦੇ ਕਲਚਰ ਹੈਗਾ, ਇਸ ਗੱਲ ਨੂੰ ਅਸੀਂ ਮੰਨਦੇ ਹਾਂ ਔਰ ਅਸੀਂ ਇਸ ਕਲਚਰ ਤੋਂ ਬਿਲੋਂਗ ਕਰਦੇ ਹਾਂ। ਲੇਕਿਨ ਐਂਡ ਆਫ ਦਾ ਡੇ ਅੱਜ ਅਸੀਂ 2014 ਤੋਂ ਬਾਅਦ, 2018 ਹੋ ਗਿਆ, 2019 ਅਪ੍ਰੈਲ ਦੇ ਵਿੱਚ ਚੋਣਾਂ ਆ ਰਹੀਆਂ, ਲਗਭਗ 4 ਸਾਲ ਪੂਰੇ ਹੋ ਚੁੱਕੇ ਹਨ, ਲਗਭਗ ਹੁਣ 7-8 ਮਹੀਨੇ ਰਹਿ ਗਏ, ਚੋਣਾਂ ਹੋਣੀਆਂ 2019 ਦੀਆਂ। ਕੋਈ ਵੀ ਨਿਊਜ਼ਪੇਪਰ ਉਠਾ ਕੇ ਦੇਖ ਲਓ, ਉਹ ਮੀਡੀਆ ਹਾਊਸਿਸ ਇਹੀ ਕਹਿ ਰਹੇ ਨੇ ਕਿ 2019 ਦੇ ਵਿੱਚ ਸਿਰਫ ਭਾਰਤ ਦੇ ਵਿੱਚ ਅਗਰ ਕੋਈ ਏਜੰਡਾ ਹੈ ਤਾਂ ਉਹ ਹੈ ਹਿੰਦੂ ਰਾਸ਼ਟਰ ਏਜੰਡਾ। ਮੈਂ ਪਹਿਲੇ ਤੁਹਾਡੇ ਸਾਹਮਣੇ ਇਹ ਖਬਰਾਂ ਲੈ ਕੇ ਆਇਆ ਸੀਗਾ ਔਰ ਜਦ ਅਸੀਂ ਮੁੱਦਾ ਸਟਾਰਟ ਕੀਤਾ ਸੀਗਾ ਤਾਂ ਵੀ ਮੈਂ ਤੁਹਾਡੇ ਸਾਹਮਣੇ ਇਹ ਮੁੱਦਾ ਜਿਹੜਾ ਚੱਕਿਆ ਸੀਗਾ। ਲੇਕਿਨ ਹੁਣ ਇਹ ਆਪ ਨਹੀਂ, ਖੁਦ ਆਪ ਜਿਹੜੇ ਸਿਆਸਤਦਾਨ ਨੇ ਭਾਰਤ ਦੇ ਵਿੱਚ ਵਸਦੇ, ਉਹ ਲਗਭਗ ਕਿਤੇ ਨਾ ਕਿਤੇ ਹੁਣ ਐਕਸਪੋਜ਼ ਹੋ ਰਹੇ ਨੇ। ਔਰ ਮੈਨੂੰ ਕੱਲ੍ਹ ਇਹ ਸੁਣ ਕੇ ਬੜਾ ਅਫਸੋਸ ਹੋਇਆ ਕਿ ਅਗਰ ਮੈਂ ਅੱਜ ਟੀ ਵੀ ਸੈੱਟ ਔਨ ਕਰਦਾ ਅਤੇ ਇੱਕ ਜਿਹੜਾ ਹਿੰਦੂ ਸੰਗਠਨ ਦਾ ਕੋਈ ਨੁਮਾਇੰਦਾ ਹੈਗਾ ਉਹ ਜਾਂ ਤਾਂ ਕਿਸੇ ਸਿੱਖ ਸੰਗਠਨ ਦੇ ਨੁਮਾਇੰਦੇ ਨੂੰ ਗਾਲਾਂ ਕੱਢ ਰਿਹਾ ਜਾਂ ਫਿਰ ਕਿਸੇ ਮੁਸਲਮਾਨ ਸੰਗਠਨ ਨੂੰ ਗਾਲਾਂ ਕੱਢ ਰਿਹਾ ਔਰ ਉਸ ਤੋਂ ਬਾਅਦ ਉੱਥੇ ਹੀ ਦੂਜੇ ਪਾਸੇ ਵਾਈਸਾ ਵਰਸਾ ਇਹ ਚੀਜ਼ ਉੱਥੇ ਵੀ ਵੇਖਣ ਨੂੰ ਮਿਲ ਰਹੀ ਆ। ਕਿਉਂ ਨਹੀਂ ਭਾਰਤ ਦੇ ਵਿੱਚ ਗੱਲ ਹੋ ਰਹੀ ਇਨਫਰਾਸਟ੍ਰਕਚਰ ਬਾਰੇ? ਕਿਉਂ ਨਹੀਂ ਭਾਰਤ ਦੇ ਵਿੱਚ ਗੱਲ ਹੋ ਰਹੀ ਜਦ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਸੀ ਕਿ ਮੈਂ ਜਦ ਇੱਥੇ ਆਵਾਂਗਾ ਤਾਂ ਮੈਂ ਗੱਲ ਕਰਾਂਗਾ ਐਗਰੀਕਲਚਰ ਬਾਰੇ, ਮੈਂ ਗੱਲ ਕਰਾਂਗਾ ਹੈਲਥ ਕੇਅਰ ਬਾਰੇ, ਮੈਂ ਗੱਲ ਕਰਾਂਗਾ ਪੋਵਰਟੀ ਐਲੀਵੇਸ਼ਨ ਬਾਰੇ, ਕਿਸ ਤਰੀਕੇ ਨਾਲ ਅਸੀਂ ਗਰੀਬੀ ਨੂੰ ਖਤਮ ਕਰ ਸਕਦੇ ਹਾਂ, ਮੈਂ ਗੱਲ ਕਰਾਂਗਾ ਐਜੂਕੇਸ਼ਨ ਸੈਕਟਰ ਬਾਰੇ। ਮੈਨੂੰ ਅਫਸੋਸ ਦੇ ਨਾਲ ਕਹਿਣਾ ਪੈਂਦਾ ਕਿ ਕਈ ਚੈਰੀਟੇਬਲ ਟਰੱਸਟ ਵੀ ਹੈਗੀਆਂ ਹਨ ਜੋ ਵਿਦੇਸ਼ਾਂ ਦੇ ਵਿੱਚ ਵੱਸਦੀਆਂ ਹਨ। ਵੀ ਹੈਵ ਸੀਨ ਸਮ ਆਫ ਦੀ ਟਰੱਸਟ, ਦੋਜ਼ ਹੂ ਆਰ ਵਰਕਿੰਗ ਫੋਰ ਦਿਸ, ਯੂ ਨੋ, ਫੋਰ ਦਿਸ ਇਸ਼ੂਜ਼, ਵੈਦਰ ਇਟ ਇਜ਼ ਐਜੂਕੇਸ਼ਨ, ਵੈਦਰ ਇਟ ਇਜ਼ ਪੋਵਰਟੀ, ਵੈਦਰ ਇਟ ਇਜ਼ ਐਗਰੀਕਲਚਰ ਔਰ ਵੈਦਰ ਇਟ ਇਜ਼ ਯੂ ਨੋ ਹੈਲਥ ਕੇਅਰ। ਬਟ ਮੈਨੂੰ ਬੜੇ ਅਫਸੋਸ ਦੇ ਨਾਲ ਕਹਿਣਾ ਪੈਂਦਾ ਕਈ ਚੈਰਿਟੀਜ਼ ਕੰਮ ਤਾਂ ਕਰ ਰਹੀਆਂ ਔਰ ਕਈ ਚੈਰਿਟੀਜ਼ ਅਜਿਹੀਆਂ ਵੀ ਹਨ ਜੋ ਸਿਰਫ ਇਹਨਾਂ ਨੂੰ ਮੁੱਦੇ ਬਣਾ ਕੇ ਐਂਡ ਦੇ ਆਰ ਗੈਟਿੰਗ ਦੇ ਆਰ ਫਿਲਿੰਗ ਦੇਅਰ ਪੋਕਿਟਸ, ਕਿਉਂਕਿ ਸਾਡੇ ਦਿਲਾਂ ਦੇ ਵਿੱਚ ਸੈਂਟੀਮੈਂਟਸ ਜਿਹੜੇ ਨੇ ਨਾ ਭਾਰਤ ਨੂੰ ਲੈ ਕੇ ਉਹ ਇੰਨੇ ਨੇ ਕਿ ਅਸੀਂ ਆਪਣੇ ਚੈਰਿਟੀ ਕਰ ਦਿੰਦੇ ਹਾਂ ਕਿਸੇ ਵੀ ਟਰੱਸਟ ਨੂੰ ਔਰ ਸਾਨੂੰ ਲੱਗਦਾ ਕਿ ਚਲੋ ਯਾਰ ਇਹ ਪੈਸੇ ਜਿਹੜੇ ਜਾ ਰਹੇ ਨੇ ਇਹ ਉਹਨਾਂ ਗਰੀਬਾਂ ਤੱਕ ਪਹੁੰਚਣਗੇ। ਲੇਕਿਨ ਮੈਨੂੰ ਲੱਗਦਾ ਉਹ ਪੈਸੇ ਤਦ ਜਾਣ ਜਦ ਪਹਿਲਾਂ ਸਰਕਾਰਾਂ ਕੰਮ ਕਰਨ, ਉੱਥੇ ਸਰਕਾਰ ਜਿਹੜੀ ਹੈ ਪਹਿਲੇ ਉਹ ਵਚਨਬੰਧ ਹੋਏ ਇਹਨਾਂ ਮੁੱਦਿਆਂ ਨੂੰ ਲੈ ਕੇ, ਇਹਨਾਂ ਮਸਲਿਆਂ ਨੂੰ ਲੈ ਕੇ, ਇਹਨਾਂ ਇਸ਼ੂਜ਼ ਨੂੰ ਲੈ ਕੇ। ਅੱਜ ਭਾਰਤ ਦੇ ਵਿੱਚ ਕਿਉਂ ਸਿਰਫ ਹਿੰਦੂ ਮੁਸਲਮਾਨ ਦੀ ਡਿਬੇਟ ਸੁਣਨ ਨੂੰ ਮਿਲ ਰਹੀ ਔਰ ਤੁਹਾਨੂੰ ਇਸ ਪਾਸੇ ਹੀ ਕਿਉਂ ਮੋੜਿਆ ਜਾ ਰਿਹਾ? ਕਿਉਂ ਨਹੀਂ ਅੱਜ ਕੋਈ ਵੀ ਸਿਆਸਤਦਾਨ ਆ ਕੇ ਇਹ ਡਿਬੇਟ ਕਰਦਾ ਕਿ ਆਓ ਅਸੀਂ ਡਿਬੇਟ ਕਰੀਏ, ਡਾਇਲੋਗ ਕਰੀਏ ਐਗਰੀਕਲਚਰ ਬਾਰੇ ਕਿ ਸਾਡੀ ਜਿਹੜੀ GDP ਹੈ ਉਹ ਕਿੱਥੇ ਚਲੀ ਗਈ ਹੈ, ਐਗਰੀਕਲਚਰ ਦਾ ਜਿਹੜਾ ਸਾਡਾ ਬਜਟ ਹੈ ਉਹ ਕਿੰਨਾ ਹੋਣਾ ਚਾਹੀਦਾ ਤਾਂ ਕਿ ਭਾਰਤ ਦੇ ਵਿੱਚ ਵੱਸਦੇ ਹਰ ਸੂਬੇ ਨੂੰ ਇਹਦਾ ਫਾਇਦਾ ਪਹੁੰਚੇ। ਨਫ਼ਾ ਕੀ ਹੈ, ਸਾਡਾ ਨੁਕਸਾਨ ਕੀ ਹੈ, ਇਸ ਬਾਰੇ ਗੱਲ ਕਿਉਂ ਨਹੀਂ ਹੋ ਰਹੀ? ਐਜੂਕੇਸ਼ਨ ਸੈਕਟਰ ਦੀ ਜੇਕਰ ਗੱਲ ਕਰੀਏ, ਅੱਜ ਕਿਉਂ ਸਾਡੇ ਭਾਰਤ ਦੇ ਵਿੱਚ ਵੱਸਦੇ ਵਿਦਿਆਰਥੀ ਬਾਹਰ ਜਾਣ ਨੂੰ ਮਜਬੂਰ ਹੋ ਰਹੇ ਨੇ? ਕਿਉਂ ਨਹੀਂ ਉਹ ਆਪਣੀ ਐਜੂਕੇਸ਼ਨ ਪ੍ਰਾਪਤ ਕਰਨਾ ਚਾਹੁੰਦੇ? ਇੱਕ ਸਮਾਂ ਸੀਗਾ ਜਦ ਵਿਦੇਸ਼ਾਂ ਤੋਂ ਆ ਕੇ ਭਾਰਤ ਦੇ ਵਿੱਚ ਸਾਡੇ ਜਿਹੜੇ ਵਿਦਿਆਰਥੀ ਸੀਗੇ ਫੋਰਨ ਸਟੂਡੈਂਟਸ ਆ ਕੇ ਪੜ੍ਹਦੇ ਸੀਗੇ, ਅੱਜ ਖੁਦ ਭਾਰਤ ਦੇ ਸਟੂਡੈਂਟਸ ਜਿਹੜੇ ਨੇ ਉਹ ਫੋਰਨ ਸਟੂਡੈਂਟਸ ਹੋ ਰਹੇ ਨੇ? ਇਸ ਬਾਰੇ ਕਿਉਂ ਨਹੀਂ ਕੋਈ ਧਿਆਨ ਦਿੱਤਾ ਜਾ ਰਿਹਾ? ਮੈਂ ਸੁਣ ਕੇ ਹੈਰਾਨ ਹਾਂ ਕਿ ਕਰੋੜਾਂ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਦਾ ਬਜਟ ਗਿਆ ਜਿਹੜਾ ਉਹ ਵਿਦੇਸ਼ਾਂ ਦੇ ਵਿੱਚ ਘੁੰਮ ਕੇ ਆਏ ਨੇ। ਲੇਕਿਨ ਐਂਡ ਆਫ ਦਾ ਡੇ ਵਿਰੋਧੀ ਧਿਰ ਇਹ ਪੁੱਛਦੇ ਨੇ ਕਿ ਹਾਂਜੀ ਮੋਦੀ ਸਾਹਿਬ ਕੀ ਖੱਟ ਕੇ ਲਿਆਏ ਹੋ, ਕੀ ਲਿਆਏ ਹੋ ਤੁਸੀਂ ਬਾਹਰ ਤੋਂ, ਕੀ ਹੈ ਜਿੱਥੇ ਤੱਕ ਤੁਸੀਂ ਇੰਪਲੀਮੈਂਟ ਕੀਤਾ? ਕਿਉਂਕਿ ਕਹਿਣ ਦਾ ਭਾਵ ਹੈ ਅਸੀਂ ਤੁਹਾਨੂੰ ਪ੍ਰਧਾਨ ਮੰਤਰੀ ਬਣਾਇਆ ਇਸ ਕਰਕੇ ਬਣਾਇਆ ਕਿਉਂਕਿ ਅੱਛੇ ਦਿਨ ਆਏਗੇ, ਵੈਨ ਵੀ ਵਿਲ ਸੀ ਦਿਸ, ਅੱਛੇ ਦਿਨ ਵਿਲ ਕਮ। ਵਟ ਇਜ਼ ਦਾ ਟਾਈਮ, ਵਟ ਇਜ਼ ਦੀ ਡੇ? 2019 ਇਲੈਕਸ਼ਨ ਇਜ਼ ਕਮਿੰਗ, ਦੇ ਆਰ ਔਨ ਆਰ ਹੈਡਸ ਨਾਓ, ਇਨ ਮਾਰਚ, ਇਨ ਅਪ੍ਰੈਲ ਵੀ ਹੈਵ ਟੂ ਗੋ ਫੋਰ ਦੀ ਅਨਦਰ ਇਲੈਕਸ਼ਨ ਇਨ 2019, ਆਰ ਵੀ ਰੈਡੀ, ਆਰ ਇੰਡੀਆ ਇਜ਼ ਰੈਡੀ ਟੂ ਗੈਟ ਦਿਸ ਔਨ? ਅੱਛੇ ਦਿਨ ਆਏਗੇ, ਲੈਟਸ ਸੀ ਦਿਸ ਅੱਛੇ ਦਿਨ ਆਏਗੇ ਕਿ ਨਹੀਂ ਆਏਗੇ। ਆਮ ਜਸਟ ਵੇਟਿੰਗ ਫੋਰ ਯੂ ਕਾਲ, ਵਿਲ ਬੀ ਰਾਈਟ ਬੈਕ ਆਫਟਰ ਦਿਸ ਸ਼ਾਰਟ ਬ੍ਰੇਕ ਔਰ ਇਸ ਨਿੱਕੇ ਜਿਹੇ ਵਕਫੇ ਤੋਂ ਬਾਅਦ ਮੈਂ ਤੁਹਾਡੇ ਲਵਾਂਗਾ ਕਾਲਸ ਔਰ ਤੁਹਾਡੇ ਸੁਝਾਵ ਇਸ ਮੁਤਲਕ ਤੁਸੀਂ ਮੇਰੇ ਨਾਲ ਕੀ ਸਾਂਝਾ ਕਰਨਾ ਚਾਹੁੰਦੇ ਹੋ।